ਮਿੱਤਰੋ ਕੀ ਹਾਲ ਚਾਲ ਹੈ ਜੀ। ਮੇਰਾ ਨਾਮ ਪ੍ਰਭਦੀਪ ਸਿੰਘ ਤੇ ਵੀਰੇ ਆ ਵੀਡੀਓ ਉਹਨਾਂ ਲੋਕਾਂ ਲਈ ਬਣਾ ਰਿਹਾ ਜਿਹੜੇ ਬਾਈ ਕਹੀ ਜਾਂਦੇ ਆ ਕਿ ਪੀਟਰਬਿਲਟ ਟਰੱਕ ਦਾ ਰਿਵਿਊ ਦਿਓ ਜਾਂ ਪੀਟਰਬਿਲਟ ਟਰੱਕ ਦਿਖਾਓ। ਉਹ ਦਿਖਾਉਣਾ ਹੈ, ਉਹ ਪਿੱਛੇ ਲੱਗਾ ਉਹ ਪਰਲੇ ਬੰਨੇ ਤੁਸੀਂ ਦੇਖ ਸਕਦੇ ਹੋ, ਬੜਾ ਰੈੱਡ ਤੇ ਡਿਫਰੈਂਟ ਜਿਹੇ ਕਲਰ ਦਾ। ਉਸ ਤੋਂ ਪਹਿਲਾਂ ਮੈਂ ਦੱਸਦਾ ਇੱਧਰ ਇੱਕ ਕੈਨਵਸ ਲੱਗਾ ਆ, ਉਹ ਲੱਗਾ ਇੱਕ ਛੋਟਾ ਕੈਨਵਸ, ਉੱਧਰ ਵੀ ਇੱਕ ਪੀਟਰਬਿਲਟ ਲੱਗਾ, ਥੋੜਾ ਛੋਟਾ ਪੀਟਰਬਿਲਟ ਆ। ਕੈਨਵਸ ਕੰਪਨੀ ਤੇ ਪੀਟਰਬਿਲਟ ਕੰਪਨੀ ਦੋਨੇ ਸੇਮ ਮੈਨੂਫੈਕਚਰਰ ਦੇ ਨੇ। ਆ ਜਾਓ ਪਹਿਲਾਂ ਤੁਹਾਨੂੰ ਦੂਜਾ ਟਰੱਕ ਦਿਖਾਉਂਦੇ ਇੱਧਰੋਂ ਪਿੱਛੋਂ, ਤਾਂ ਜੇ ਮੇਰੇ ਪਿੱਛੇ ਵਾਕਆਊਟ ਕਰੀਏ। ਆਹ ਮਾਡਲ ਹੈਗਾ ਵਾ ਕੈਨਵਸ 689, ਇਹਨੂੰ ਕਹਿ ਦਿੰਦੇ ਆ ਕੈਨਵਸ W900, ਵੱਡਾ ਕੈਨਵਸ ਟਰੱਕ ਆ। ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕੈਨਵਸ ਤੇ ਪੀਟਰਬਿਲਟ ਬ੍ਰਾਂਡ ਦੋਨੇ ਸੇਮ ਹੀ ਨੇ। ਮੈਨੂੰ ਪਤਾ ਤੁਸੀਂ ਪੀਟਰਬਿਲਟ ਦੇ ਜ਼ਿਆਦਾ ਫੈਨ ਹੋ, ਪਰ ਮੈਂ ਦੱਸ ਰਿਹਾ ਕਿ ਕੈਨਵਸ ਤੇ ਪੀਟਰਬਿਲਟ ਕੰਪਨੀਆਂ ਦੋਨੇ ਸੇਮ ਨੇ, ਬਸ ਉਹਨਾਂ ਦਾ ਬੈਜ ਡਿਫਰੈਂਟ ਕਹਿ ਦਿੰਦੇ ਉਹਨੂੰ। ਆ ਜਾਓ ਅੱਗੇ ਆ ਜਾਓ। ਆਹ ਵਾ ਜੀ ਮੇਰੇ ਪਿੱਛੇ ਪੀਟਰਬਿਲਟ, ਤੁਹਾਡੀ ਮੇਨ ਚੋਇਸ, ਤੁਹਾਡਾ ਜਿਹੜੀ ਮੋਸਟਲੀ ਤੁਸੀਂ ਦੇਖਣਾ ਚਾਹੁੰਦੇ ਹੋ ਨਾ। ਪਰ ਇਹ ਵਾਲਾ ਪੀਟਰਬਿਲਟ ਦੂਜਾ ਇੱਕ ਹੁੰਦੇ ਆ ਲੌਂਗ ਨੋਜ਼ ਪੀਟਰਬਿਲਟ, ਉਹ ਜਿਹਨੂੰ ਤੁਸੀਂ ਕਹਿੰਦੇ ਹੋ ਬੜੇ ਝੋਟੇ ਤਗੜੇ ਲੱਗਦੇ ਦੇਖਣ ਨੂੰ। ਇਹ ਦੂਜੇ ਹਾਈਵੇ ਲਈ ਬਣੇ ਹੁੰਦੇ ਆ, ਥੋੜੀ ਜਿਹੀ ਇਹਨਾਂ ਦੀ ਡਿਜ਼ਾਈਨ ਏਰੋਡਾਇਨਾਮਿਕ ਹੁੰਦਾ ਆ। ਉਨੇ ਹੀ ਤਗੜੇ ਆ, ਪਾਵਰ ਘੱਟ ਨਹੀਂ ਹੁੰਦੀ, ਬਸ ਇਹਨਾਂ ਦਾ ਸਟਾਈਲ ਥੋੜਾ ਜਿਹਾ ਡਿਫਰੈਂਟ ਹੁੰਦਾ ਆ। ਮਤਲਬ ਦੇਖਣ ਨੂੰ ਉਹਨੇ ਧਾਕੜੇ ਨਹੀਂ ਲੱਗਦੇ, ਓਲਡ ਸਟਾਈਲ ਨਹੀਂ ਹੈਗੇ। ਤੁਸੀਂ ਓਲਡ ਸਟਾਈਲ ਦੇਖਣਾ ਪਸੰਦ ਕਰਦੇ ਹੋ, ਆਏ ਤੁਹਾਨੂੰ ਓਲਡ ਸਟਾਈਲ ਦਿਖਾਉਂਦੇ ਆ। ਉਹ ਲੱਗਾ ਉੱਧਰ ਜੀ ਸਾਡਾ ਪੀਟਰਬਿਲਟ 379। ਇਹ ਵਾਲਾ ਟਰੱਕ ਬਹੁਤ ਹੀ ਪੋਪੂਲਰ ਆ ਵੀਰੇ ਕੈਨੇਡਾ ਦੇ ਵਿੱਚ। ਇਹ ਤਾਂ ਤੁਸੀਂ ਜਿੱਥੇ ਵੀ ਜ਼ਿਆਦਾਤਰ ਦੇਖਦੇ ਹੋ ਕਿ ਪੀਟਰਬਿਲਟ ਟਰੱਕ ਦੀ ਜਦੋਂ ਵੀ ਕੋਈ ਗੱਲ ਕਰਦਾ ਇਹੋ ਟਰੱਕ ਦਿਖਾਉਂਦੇ ਆ ਸਾਰੇ ਜਾਣੇ, ਹੈ ਨਾ। ਇਹ ਟਰੱਕ ਦੀ ਮੈਂ ਤੁਹਾਨੂੰ ਚੰਗੀ ਤਰ੍ਹਾਂ ਅੱਜ ਵਾਕ ਕਰਾਉਣ ਦਿੰਦਾ ਆ, ਇਹਦਾ ਦਿਖਾਉਣਾ ਹੈ ਕਿ ਕੀ ਹੈ ਇਹਦੇ ਵਿੱਚ ਖਾਸ ਤੇ ਕੀ ਵਧੀਆ ਗੱਲ ਹੈ ਇਹਦੇ ਬਾਰੇ। ਲਓ ਜੀ, ਅਸੀਂ ਕਲਰ ਵੀ ਵਧੀਆ ਰੱਖਿਆ ਓਬਵੀਅਸਲੀ, ਲਾਰਾ ਕੇ ਖੋਰ ਹੈਗਾ ਆ ਉਹ, ਪਰ ਲੱਗਾ ਨਹੀਂ ਅਜੇ ਇੱਥੇ ਪੀਟਰਬਿਲਟ ਆਪਣੇ ਕੋਲੋਂ ਇਦਾਂ ਦਾ ਹੀ, ਉਹ ਵੀ ਸੇਮ ਥਿੰਗ। ਇਹ ਜਿੱਦਾਂ ਲੌਂਗ ਨੋਜ਼ ਆ ਟਰੈਕਟਰ, ਲੌਂਗ ਨੋਜ਼ ਇਹੋ ਕਰਕੇ ਵਧੀਆ ਲੱਗਦੇ ਕਿ ਇਹਨਾਂ ਦਾ ਜਿਹੜਾ ਨੱਕ ਆ ਤਿੱਖਾ ਹੁੰਦਾ ਬਹੁਤ ਜ਼ਿਆਦਾ, ਹੈ ਨਾ। ਮੈਨੂੰ ਤਾਂ ਇਹੋ ਕਰਕੇ ਵਧੀਆ ਲੱਗਦੇ ਆ। ਅੰਦਰ ਆ ਜਾਓ, ਅੰਦਰ ਵਿਖਾਉਂਦੇ ਆ ਬਾਹਰੋਂ ਤਾਂ ਇਹਨਾਂ ਨੇ ਕੋਈ ਦੇਖਣਾ। ਮੈਂ ਨਾ ਇਹ ਸੁੱਤਾ ਉੱਠਿਆ ਵਾ, ਮੇਰੇ 'ਚ ਐਨਰਜੀ ਉਨੀ ਹੈਗੀ ਨਹੀਂ, ਤਾਂ ਕਰਕੇ ਕਾਫੀ ਪੀ ਜਾਂਦਾ। ਤਾਂ ਬਸ ਉਹਦਾ ਯਾਦ ਆਇਆ ਸੀ, ਮੈਂ ਸੋਚਿਆ ਤੁਹਾਨੂੰ ਪੀਟਰਬਿਲਟ ਦਿਖਾ ਦਈਏ। ਪੀਟਰਬਿਲਟ ਦੇਖਣਾ ਪਿਆ। ਇਹਨਾਂ ਦੀ ਖਾਸੀਅਤ ਕੀ ਹੁੰਦੀ ਹੈ ਕਿ ਪੀਟਰਬਿਲਟ ਦੀ ਕੁਆਲਿਟੀ ਬਹੁਤ ਹਾਈ ਆ। ਇਹਨਾਂ ਦੀ ਜਿੱਦਾਂ ਬਿਲਡ ਕੁਆਲਿਟੀ ਜਿਹਨੂੰ ਕਹਿੰਦੇ ਆ ਬਹੁਤ ਵਧੀਆ ਹੁੰਦੀ ਹੈ ਜ਼ਿਆਦਾਤਰ ਟਰੱਕਾਂ ਦੀ ਪੀਟਰਬਿਲਟ ਦੀ, ਕੰਪੇਅਰ ਟੂ ਦੂਜੇ ਟਰੱਕ ਜਿੱਦਾਂ ਫਰੇਟਲਾਈਨਰ ਹੋ ਗਿਆ ਜਾਂ ਇੰਟਰਨੈਸ਼ਨਲ ਵੋਲਵੋ। ਲਾਈਕ ਉਹ ਟਰੱਕ ਥੋੜ੍ਹੀ ਜਿਹੀ ਉਹਨਾਂ ਦੀ ਬਿਲਡ ਕੁਆਲਿਟੀ ਕਹਿੰਦੇ ਲੋ ਆ ਜਾਂਦੀ ਹੈ। ਇਹ ਜਿਹਨੂੰ ਕਹਿ ਲਓ ਤੁਸੀਂ ਟੌਪ ਬ੍ਰਾਂਡ ਆ ਟਰੱਕਿੰਗ ਦੇ ਵਿੱਚ, ਹੈ ਨਾ। ਅਤੇ ਇੱਕ ਹੋਰ ਗੱਲ ਇਹਨਾਂ ਦੀ ਵਧੀਆ ਲੱਗਦੀ ਜਿਹੜੀ ਜ਼ਿਆਦਾਤਰ ਡਰਾਈਵਰ ਕਹਿੰਦੇ ਆ, ਮੈਂ ਵੀ ਮੰਨਦਾ, ਉਹ ਇਹ ਹੈ ਕਿ ਜਦੋਂ ਆਪਾਂ ਇਹਨੂੰ ਡਰਾਈਵ ਕਰਦੇ ਹਾਂ ਇਹ ਬੜਾ ਰੋਡ ਦੇ ਨਾਲ ਵੱਜ ਕੇ ਚੱਲਦਾ, ਮਤਲਬ ਕਿ ਕੋਈ ਇਹਦੇ 'ਚ ਉਹ ਨਹੀਂ ਸ਼ੇਕੀ ਨਹੀਂ ਫੀਲ ਹੁੰਦਾ। ਲੋਡ ਕਰਨਾ ਵੀ ਹੋਵੇ ਪਿੱਛੇ ਇਹ ਖਿੱਚੀ ਹੋ ਆਉਂਦਾ ਵਾ, ਕਦੀ ਫੀਲ ਨਹੀਂ ਕਰਾਉਣ ਹੋਣ ਦਿੰਦਾ ਕਿ ਤੁਸੀਂ ਇੰਨਾ ਲੋਡ ਚੱਕੀ ਫਿਰਦੇ ਹੋ। ਤਾਂ ਕਰਕੇ ਟਰੱਕ ਵਧੀਆ ਲੱਗਦੇ ਇਸ ਕਰਕੇ, ਹੈ ਨਾ। ਹੋਰ ਖੁੱਲੇ ਵੀ ਆ, ਆਹ ਜਿਹੜਾ ਅੰਦਰੋਂ ਆ ਇੰਨਾ ਕੁ ਫਰੰਟ ਤੇ ਪਿੱਛੇ ਇਹਨਾਂ ਦੇ ਬੰਕ ਬਹੁਤ ਵੱਡੇ ਨੇ। ਆਹ ਲੋ ਜੀ, ਆਹ ਹੈਗਾ ਜੀ ਤੁਹਾਡਾ ਪੀਟਰਬਿਲਟ ਮਹਾਨ ਮੰਨਿਆ ਪਰਮੰਨਿਆ ਟਰੱਕ। ਤਾਂ ਜੀ ਇੱਕ ਮਿੰਟ ਇੱਧਰ ਮੇਰੇ ਪਿੱਛੇ ਵਾਕਆਊਟ ਦੇ ਦਈਏ ਪ੍ਰੋਪਰ। ਪਿੱਛੋਂ ਦੇਖ ਲਓ ਚਿੱਪ ਵੀ ਪਾਇਆ ਹੋਇਆ ਆਪਾਂ ਨਾ, ਜਿਹਦੇ ਪੈਂਦੇ ਰਹਿੰਦੇ ਨਾ ਟਰੱਕਾਂ ਦੇ ਬੈਕ ਬੁੱਕ ਕਰਦੇ ਆ, ਕਿੰਨਾ ਜਦੋਂ ਲੱਗ ਜਾਂਦਾ ਆ। ਜਿਹੜੇ ਫਰੇਮ ਹੁੰਦੇ ਆ ਵੋਲਵੋ ਆ, ਹੈ ਨਾ, ਆ ਪੀਟਰਬਿਲਟ ਆ, ਫਰੇਮ ਦੋਨਾਂ ਨੂੰ ਲਗਭਗ ਸੇਮ ਹੀ ਹੁੰਦਾ ਆ। ਉਹਦਾ ਬਾਡੀ ਸਟਾਈਲ ਆ ਉਹ ਡਿਫਰੈਂਟ ਹੋ ਜਾਂਦਾ। ਇਹ ਟਰੱਕ ਦੀ ਤੇ ਇਸ ਟਰੱਕ ਦੀ ਪਾਵਰ 'ਚ ਨਹੀਂ ਕੋਈ ਫਰਕ ਹੈਗਾ। ਹਾਂ, ਇੰਟੀਰੀਅਰ ਦੀ ਕੁਆਲਿਟੀ ਆ ਜਾਂ ਜਿਹੜੀਆਂ ਵਿੱਚ ਚੀਜ਼ਾਂ ਲੱਗੀਆਂ ਨੇ, ਜਾਂ ਛੋਟੀਆਂ ਮੋਟੀਆਂ ਜਿਹੜੀ ਇਲੈਕਟ੍ਰਿਕ ਕੇਬਲ ਵਗੈਰਾ ਹੋ ਗਈਆਂ, ਜਾਂ ਮਤਲਬ ਕਿ ਜਿਹੜੇ ਛੋਟੇ ਮੋਟੇ ਪੀਸ ਹੁੰਦੇ ਆ ਉਹਨਾਂ ਦੀ ਕੁਆਲਿਟੀ ਥੋੜਾ ਫਰਕ ਹੁੰਦਾ ਵਾ। ਇੱਦਾਂ ਨਹੀਂ ਕਿ ਇਹ ਟਰੱਕ 'ਚ ਬਹੁਤ ਖਾਸ ਫਰਕ ਨਹੀਂ ਇਹਨਾਂ ਨਾਲੋਂ। ਪ੍ਰਾਈਸ ਦਾ ਵੀ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਇੱਦਾਂ ਨਹੀਂ ਕਿ 2-3 ਗੁਣਾ ਵੱਧ ਨਹੀਂ ਹੈ, ਥੋੜਾ ਹੀ ਫਰਕ ਹੈ ਪ੍ਰਾਈਸ 'ਚ ਵੀ, ਹੈ ਨਾ। ਇੰਜਨਸ ਯੂ ਕੈਨ ਗੈਟ ਐਨੀ ਇੰਜਨ ਇਨ ਐਨੀ ਟਰੱਕ, ਇਟ ਡਸਨਟ ਮੈਟਰ। ਸੋ ਦੇ ਐਜ਼ ਆ ਕੰਪੇਅਰ ਕਰਨ ਲਈ ਤੁਸੀਂ ਦੇਖ ਲਓ, ਹੈ ਨਾ। ਮੇਰੇ ਖੱਬੇ ਬੰਨੇ ਵੋਲਵੋ ਲੱਗਾ ਆ, ਇਹਨਾਂ ਨੂੰ ਵੋਲਵੋ ਦਿਖਾ ਦੇ ਥੋੜਾ ਇੱਥੇ ਆ ਕੇ। ਖੱਬੇ ਬੰਨੇ ਮੇਰੇ ਵੋਲਵੋ ਲੱਗਾ ਆ ਤੇ ਸੱਜੇ ਬੰਨੇ ਮੇਰੇ ਲੱਗਾ ਪੀਟਰਬਿਲਟ, ਉਹ ਵੀ ਦਿਖਾ ਦੇ। ਉੱਧਰੋਂ ਪਿੱਛੇ ਹੋ ਗਏ, ਥੋੜੀ ਅੱਗੇ ਆ ਜਾਓ ਤਾਂ ਕਿ ਤੁਹਾਨੂੰ ਆਹ ਸਾਈਡ ਤੋਂ ਦਿਖ ਜੇ। ਲਓ ਜੀ ਮਿੱਤਰੋ, ਮੈਨੂੰ ਆਸ ਹੈ ਤੁਹਾਨੂੰ ਪੀਟਰਬਿਲਟ ਦਾ ਥੋੜਾ ਬਹੁਤ ਪਤਾ ਲੱਗ ਗਿਆ ਹੋਊਗਾ, ਦੇਖ ਲਿਆ ਹੋਊ ਪੀਟਰਬਿਲਟ 'ਚ ਕੀ ਖਾਸ ਹੈ। ਮੈਂ ਕਮੈਂਟ ਪੜ੍ਹਦਾ ਇੰਨਾ ਯਾਰ, ਕਾਫੀ ਜਾਣੇ ਕਹੀ ਜਾਂਦੇ ਪੀਟਰਬਿਲਟ ਝੋਟਾ ਟਰੱਕ ਹੈ ਜੀ, ਉਹ ਦਿਖਾਓ ਪੀਟਰਬਿਲਟ ਦਿਖਾਓ। ਆਹ ਵਾ ਵੀਰੇ ਪੀਟਰਬਿਲਟ। ਇਹਦੇ ਵਿੱਚ ਹੋਰ ਜੇ ਤੁਸੀਂ ਡੀਟੇਲ 'ਚ ਕੁਝ ਦੇਖਣਾ ਚਾਹੁੰਦੇ ਹੋ, ਹੈ ਨਾ, ਉਹ ਮੇਰੇ ਕਮੈਂਟਾਂ 'ਚ ਲਿਖ ਦਿਓ, ਫਿਰ ਮੈਂ ਉਸ ਹਿਸਾਬ ਨਾਲ ਇੱਕ ਵਧੀਆ ਵੀਡੀਓ ਬਣਾ ਦਾਂਗਾ। ਪਰ ਇਹ ਮੈਂ ਉੱਠਿਆ ਸੋਚਿਆ ਕਿ ਫਟਾਫਟ ਵੀਡੀਓ ਦਿਖਾ ਤੁਹਾਨੂੰ ਪੀਟਰਬਿਲਟ ਦਿਖਾ ਦਈਏ। ਅੱਜ ਦੀ ਵੀਡੀਓ ਇੰਨਾ ਹੀ। ਜੇ ਵੀਡੀਓ ਪਸੰਦ ਆਈ ਲਾਈਕ ਜ਼ਰੂਰ ਕਰ ਦਿਓ, ਅਫਕੋਰਸ ਸਬਸਕ੍ਰਾਈਬ ਕਰ ਲਓ। ਵੀਡੀਓ ਆਪਾਂ ਪਾਉਂਦੇ ਹੀ ਰਹਿਣਾ ਹੁਣ। ਤੇ ਮਿਲਦੇ ਅਗਲੀ ਵੀਡੀਓ 'ਚ। ਟਾਟਾ ਬਾਏ ਬਾਏ, ਸਤਿ ਸ਼੍ਰੀ ਅਕਾਲ।